पीना जिन्ना कोना कोई आखना ना जीवे आए हेलो और भाई किदा की हाल चाल उम्मीद करता सारे ठीक ठाक होवोगे अज एक होर नवा व्लॉग लैके हाजिर होया मैनू उम्मीद इंशाल्लाह तुहानू पसंद आएगा। अच्छा तो अज वाली वीडियो का टॉपिक है ईवनिंग रूटीन कि शाम नू पिंड विच जनता की करती टोटल इंशाल्लाह वहां की कोशिश करांगे जे कोई रही है इंशाल्लाह फिर नैक्सट पार्ट विच फिर कितने ऐड कर लाँगे। तो मैं बाहर आया हाँ कब्रस्तान वाली साइड से आ कब्रस्तान सुबह लंघता साढ़े पिंड के अगुण जी ने बैठे हैं इतने आके मैं चलो नाल अपना हूँ ब्लॉग स्टार्ट करना क्योंकि असर की नमाज हो गई है तो हूँ ठंडा मौसम हो गया तो स्टार्ट करने हूँ अपना ब्लॉग। अच्छा तो मैं पिंड जा ही रहा हाँ तो आ सामने पिंड है अपना रास्ते में वेख्या मशीन लगी है थ्रैशर मशीन तूड़ी बनाने वाली जी दाने वखरे करी आई बी तूड़ी वखरी करी आई बी आ सामने लगी जी कुतराई वगैरह चेक कराना तुहानू वाया ही मशीन लगी ही थ्रैशर मशीन लगी ही तूड़ी वगैरह बना रही ही हूँ चलने पिंड नूं जाके जिहड़ी है कोई रूटीन जो आम करती है धरना जाके शेयर करने पे हुण बंदा वेखो जा रहा पट्ठे लैन हाथ ला दो लो लो टाइम यह साडा पिंड पिंड दे ही तकरीबन कोल आ गए हूँ जाने बिच हवेलियां जाके फिरने हूँ ना हवेली दोस्त कोल धार शार कर दिया पट्ठे शट्ठे उन्हें पा ले मझा तो आ चेक करो खा रही है टक्कर ना मारी बस सू लाइव धार क्डन के नजारे बहाने कोल जाने जे भाई हूँ गाई टक्कर ना मार सुटी तो सलाम वालेकुम जी वाले की हाल लगे हो चुक चल वेख लो भाजी आवाजा तो गजाई भीरान आख्या सू भी थोड़ा जहां चेक कराओ पीना चाहिए नहीं हूँ पीना जिन्ना कोना कोई आखना ना जीवे आए चल बहू में बहू में बरा बरा चल बहुत पीने दुध शुद्ध पीता है मैं ना क्या बात है यार फ्रैश मैं ना चुपाव दुध पी जो तुम एक चेक करो मज़ा ना आया तो पैसे वापस मज़ा आ गया यार हूँ जाना ही छिछर वाली कजन ही उन्होंने दुकान से छड़ के वापस आने हूँ बुलाना है जाके मोटरसाइकिल कट के उन्होंने छिछर वाली छड़ के ना फिर जाके रबता करना धरना उतार के मैं वापस आ गया बस ये दसना ही कनक शनक कुतरिया गई जी वजह तू धूड़ छूड़ बड़ी हो गई है क्योंकि मैं सतारा कुआर देख अग चू मच्छर कट लिया
थोड़ा को अगे जाना फिर मच्छर, थोड़ा को अगे जाना फिर मच्छर, मच्छर बहु हो गए बड़े तंग कर रहे फिर यार। अच्छा तो पिंड वालू गड्डी मोड़ ली है। मेन काम जरा दसना यह कि यार वोट जिन्हें उन्नी वजह तू अखा खराब हो जाती है ज्यादा, क्योंकि कनैक्शन की कतराई की वजह तू वोट दिया ने सड़क दी आई जी। वो बंदा जो तू बाहर निकले अपने सेफ्टी करके निकलना चाहिए, तो मैं बारों बार ही आ गया जिसकी वजह तू बड़ी उलझन हो रही हूं। ਮਸ਼ੀਨਾਂ ਲੱਗੀਆਂ ਨੇ ਜਿਹਦੀ ਵਜ੍ਹਾ ਧੂੜ ਬਣ ਜਾਂਦੀ ਹੈ, ਉਹ ਫਿਰ ਸੜਕ 'ਤੇ ਆ ਕੇ ਜਦੋਂ ਗੱਡੀ ਛੱਡੀ ਲੰਘਦੀ ਹੈ ਅਤੇ ਘੱਟਾ ਬਣ ਜਾਂਦਾ, ਉਹ ਫਿਰ ਅੱਖਾਂ 'ਚ ਪੈਂਦੀ ਹੈ ਅਤੇ ਬੜਾ ਹੀ ਆਵਾਜ਼ਾਰੀ ਹੁੰਦੀ ਹੈ ਯਾਰ। ਕਿਉਂਕਿ ਹੁਣ ਸੀਜ਼ਨ ਹੈ ਨਾ ਕਣਕਾਂ ਜਣਕ ਹਰ ਪਾਸੇ ਤਕਰੀਬਨ ਲੱਗੀਆਂ ਨੇ, ਸਾਹਮਣੇ ਵੀ ਲੱਗੀ ਹੈ ਆਸ ਪਾਸੇ ਵੀ ਲੱਗੀ ਹੈ। ਜਦੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਦੁਬਾਰਾ ਉਸ ਜਗ੍ਹਾ 'ਤੇ ਆ ਗਿਆ, ਮੋਟਰਸਾਈਕਲ ਹੁਣ ਦੇਖੀਏ ਵਾਪਸ। ਮੱਛਰ ਬਹੁਤ ਤੰਗ ਕਰਦਾ ਪਿਆ ਯਾਰ, ਹੁਣ ਐਨਕ ਵਗੈਰਾ ਰੱਖਣੀ ਪੈਣੀ ਹੈ। ਆਵੇ ਮਜਮਾ ਸਾਹਮਣੇ ਖਲੋਤਾ ਬਿਸਕੁਟ ਖਾ ਰਿਹਾ, ਸੁਲਾ ਵੀ ਨਹੀਂ ਮਾਰਦਾ, ਚੈੱਕ ਕਰੋ ਤੁਸੀਂ। ਆਏ ਆਏ ਚੁੱਕ ਵੇਖੀ ਆ ਪੱਕੀ ਗੱਲ ਕਿਹੜੀ ਹੈ ਤੂੰ ਵੀ ਹੈ ਆਪਣੀ ਨਹੀਂ ਵੇਖੀ? ਅੱਛਾ ਝੂੰਡੇ ਲੈਣ ਡੇ, ਝੂੰਡੇ ਵਾਲੀ ਮੋਸੀ ਵੀ ਸੀ ਰਜ਼ਾ ਵੀ ਸੀ, ਤੂੰ ਹੈ ਨਹੀਂ ਹੈ ਨਾ ਇਹ। ਅਤੇ ਹੁਣ ਚਲਾਉਣ ਲੱਗਿਆ ਜੀ ਸਾਈਕਲ, ਰਜ਼ਾ ਕੋਲ ਪਰਮਿਸ਼ਨ ਲੈ ਲਈ ਚਲਾ ਲਾ ਤੇ ਬਾਬਾ ਜੀ ਹੁਣ ਚਲਾਉਂਦੇ ਹਾਂ ਸਾਈਕਲ, ਸਾਈਕਲ ਚਲਾਉਂਦੇ ਹਾਂ ਨਾਲੇ ਤੁਹਾਨੂੰ ਸੁਣਾਉਂਦੇ ਹਾਂ ਕਿ ਸਾਈਕਲ ਕਿਵੇਂ ਚਲਾਈ ਦੀ ਅੱਜ ਭਾਵੇਂ ਜੀ ਬਾਬਾ ਦੇਰ ਬਾਅਦ ਬੈਠੇ ਹਾਂ ਸਾਈਕਲ 'ਤੇ ਹੈ, ਚਲੋ ਹੁਣ ਸਾਈਕਲ ਹੀ ਚਲਾਉਂਦੇ ਹਾਂ। ਭਾਜੀ ਯਹਾਂ ਪਰ ਹਮ ਸਾਈਕਲ ਹੀ ਚਲਾ ਰਹੇ ਹੈ, ਛੋਟੀ ਵੋ ਵੀ ਰਜ਼ਾ ਵਾਲੀ, ਚੈੱਕ ਕਰੋ। ਅਜੀਬ ਲੱਗ ਰਿਹਾ ਪਰ ਬਾਕੀ ਚਲਾ ਤਾਂ ਡੇ ਹਾਂ, ਪੂਰੀ ਚੱਸ ਲੈਣੀ ਚਾਹੀਦੀ, ਹਰ ਸਵਾਦ ਲੈਣਾ ਚਾਹੀਦਾ। ਅਤੇ ਬਈ ਹਾਂ ਹੁਣ ਆਹ ਮਸਟੈਂਗ ਚਲਾ ਲਈਏ, ਪੈਸੇ ਪੂਰੇ ਹੋਏ ਨੇ ਬਾਈ, ਪੈਸੇ ਲਾਏ ਨੇ ਸਾਂਭੀਏ ਸਾਈਕਲ, ਹੈ ਲਾਣੀ ਕਿਸੇ ਦਿਨ ਮੇਰੇ ਨਾਲ ਰੇਸ ਲਾ ਲਈ। ਚਲੋ ਤੂੰ ਆਪਣੀ ਮਸਟੈਂਗ ਕਰ ਲਈ, ਮੈਂ ਆਪਣੀ ਫਰਾਰੀ ਲੈ ਕੇ ਆਵਾਂਗੇ, ਲਾਵਾਂਗੇ ਫਿਰ ਰੇਸ। ਸਾਡੇ ਦੋਵਾਂ ਦੀ ਵੀ ਹੋ ਗਈ ਡਨ ਡੀਲ, ਸਾਡੇ ਦੋਵਾਂ ਦੀ ਰੇਸ ਲੱਗਣੀ, ਜਿਹੜਾ ਜਿੱਤਿਆ ਉਹਨੂੰ ਫਿਰ, ਜਿਹੜਾ ਹਾਰਿਆ ਉਹਨੇ ਸ਼ਵਾਰਮਾ ਖਵਾਉਣਾ, ਠੀਕ ਪੱਕੀ ਗੱਲ? ਚਲੋ ਸਹੀ, ਕਦੋਂ ਲਾਈਏ ਫਿਰ? ਅੱਜ ਨਹੀਂ, ਅੱਜ ਨਹੀਂ, ਐਤਵਾਰ ਵਾਲੇ ਦਿਨ। ਚਲੋ ਸਹੀ ਹੈ ਜੀ, ਰਜ਼ਾ ਉਹਨੂੰ ਸ਼ਵਾਰਮਾ ਖਵਾਏਗਾ, ਪਹਿਲਾਂ ਹੀ ਹਾਰ ਗਿਆ। ਤੁਹਾਨੂੰ ਐਟਮ ਖਾਂਦੇ ਰਜ਼ਾ ਕਰਕੇ ਤੁਹਾਨੂੰ ਖਾਂਦਾ, ਚੱਲ ਬਈ ਡਿੱਗ ਨਾ ਹੁਣ ਨਹੀਂ ਸਹੀ ਚੁੱਕੀ ਜਾਂਦੀ, ਟ੍ਰੇਨਿੰਗ ਕਰਕੇ ਫਿਰ ਚੁੱਕੇ ਕਰੇਗਾ। ਅੱਛਾ ਤੇ ਮੈਂ ਘਰ ਆ ਗਿਆ, ਝੱਟ ਬੈਠਾ ਥੋੜ੍ਹੀ ਦੇਰ ਤੱਕ, ਮੈਂ ਸੋਚਿਆ ਹੁਣ ਭੱਠੇ 'ਤੇ ਚੱਲਦੇ ਹਾਂ, ਨਾਲ ਹੀ ਘਰ ਦੇ ਨਾਲ ਭੱਠੀ ਹੈ ਅਤੇ ਚਨੇ ਬਣਾ ਕੇ ਲਿਆਉਂਦੇ ਹਾਂ ਨਾਲ ਤੁਹਾਨੂੰ ਖਾਂਦੇ ਹਾਂ। ਸਾਡੇ ਪਿੰਡ ਭੱਠੀ ਜਿਹੜੀ ਇਹ ਭਾਈ ਲੱਗਿਆ, ਜਾ ਕੇ ਤੁਹਾਨੂੰ ਚੈੱਕ ਕਰਨੇ ਆ, ਤੁਸੀਂ ਪੂਰਾ ਮੈਂ ਨਾ ਮਾਹੌਲ ਚੈੱਕ ਕਰਿਓ ਅੱਜ। ਅਤੇ ਬਾਬਾ ਜੀ ਭੱਠੀ 'ਤੇ ਥੋੜ੍ਹੀ ਦੇਰ ਬਹਿ ਕੇ ਅਤੇ ਵਾਪਸ ਆ ਗਿਆ, ਮੈਂ ਸੋਚਿਆ ਹੁਣ ਨਦੀਮ ਕੋਲ ਜਾਂਦੇ ਹਾਂ, ਥੋੜ੍ਹੀ ਦੇਰ ਗੱਪ ਸ਼ੱਪ ਲਾਉਂਦੇ ਹਾਂ। ਅਤੇ ਉਨੀ ਦੇਰ ਨੂੰ ਆਉਂਦੇ ਹਾਂ, ਬਰਗਰ ਦਾ ਸਮਾਨ ਇਕੱਠਾ ਕਰਦਾ ਸੀ ਪਿਆ ਉਹਦੇ ਨਾਲ, ਤੁਹਾਡੀ ਉਹਦੇ ਨਾਲ ਨਾਲੇ ਸਪੀਡ ਚੈੱਕ ਕਰਨੀ ਹੈ ਤੁਹਾਨੂੰ ਬੰਦੇ। ਬਾਬਾ ਜੀ ਸੁਣਾਓ। ਹੋਰ ਸਿਹਤ ਵੀ ਬਿਲਕੁਲ ਠੀਕ ਆ? ਠੀਕ ਠਾਕ। ਚਲੋ ਚੰਗੀ ਗੱਲ, ਬੰਦ ਗੋਭੀ ਕੱਟ ਲਈਏ। ਨਦੀਮ ਸਾਹਿਬ ਬਜ਼ਾਤੇ ਖੁਦ ਲੱਗੇ ਹੋਏ ਨੇ, ਕਿਸੇ ਦਿਨ ਤੁਹਾਡਾ ਭਾਅ ਜੀ ਇਹਨਾਂ ਦਾ ਆਂਡੇ ਵਾਲਾ ਬਰਗਰ ਵੀ ਚੈੱਕ ਕਰਾਵਾਂਗੇ ਪੂਰਾ ਇੱਕ ਨਾ, ਕਿਉਂ ਏ ਖਵਾਏਗਾ ਕਿ ਨਹੀਂ? ਆਪ ਜੀ ਡਨ ਹੋ ਗਿਆ, ਹੁਣ ਨਦੀਮ ਕੋ ਖਾਵਾਂਗੇ ਆਂਡੇ ਵਾਲਾ ਬਰਗਰ, ਨਾਲੇ ਬਣਾ ਕੇ ਖਾਵਾਂਗੇ ਤੁਹਾਨੂੰ, ਠੀਕ ਹੈ? ਜ਼ਾਇਕਾ ਠੀਕ ਹੈ ਉਹਦੇ ਹੱਥ 'ਚ, ਤੁਹਾਨੂੰ ਉਹ ਵੀ ਇੱਕ ਵੀਡੀਓ ਵਿੱਚ ਇਨਸ਼ਾਅੱਲਾ ਖਾਵਾਂਗੇ। ਹੁਣ ਸ਼ਾਮ ਦੀ ਅਜ਼ਾਨ ਹੋਣ ਲੱਗੀ ਹੈ, ਚੱਲਦੇ ਹਾਂ ਘਰ, ਜਾ ਕੇ ਰੋਟੀ ਰੋਟੀ ਖਾਵਾਂਗੇ ਨਮਾਜ਼ ਪੜ੍ਹ ਕੇ ਨਾ। ਅਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਕਰਨੇ ਹਾਂ, ਮੀਨ ਤਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਏ, ਜੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਮੈਂਟ ਅਤੇ ਸ਼ੇਅਰ ਲਾਜ਼ਮੀ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਆਪਣੀ ਦੁਆਵਾਂ 'ਚ ਯਾਦ ਰੱਖਿਓ, ਅਸੀਂ ਤੁਹਾਨੂੰ ਆਪਣੀ ਦੁਆਵਾਂ 'ਚ ਯਾਦ ਰੱਖਾਂਗੇ। ਮਿਲਣਾ ਇੱਕ ਹੋਰ ਨਵੀਂ ਵੀਡੀਓ 'ਚ, ਉਨੀ ਦੇਰ ਤੱਕ ਦਿਓ ਇਜਾਜ਼ਤ, ਅੱਲਾ ਹਾਫਿਜ਼।